my fight to do. Why do we come to the side? मैं जिस विषय पर तुम्हारे नाल अपने विचार संधि करने हैं उस विषय पे सुरंदर विद्वान सरदार गुरु भाई मनवीर सिंह जी जिन्होंने आप सारे परिपक्ष जानते हो उस दीवार में आ गए हैं आप जी दसम पातशाह जी की पावन दरबारी नाल खिलाफ करूंगे मैं अपनी उस विद्वान बजुर्ग की आज्ञा नाल आप जी के सामने रखनी चाहता पहला पहल डॉक्टर रतन सिंह जगी जी ने जदों दसम ग्रंथ के प्रतिष्ठा से शोध का काम खोज का काम किया उन्होंने ये संस्था प्रकट किया कि दसम ग्रंथ की सारी कहानी श्री गुरु गोबिंद सिंह महाराज जी की नहीं है उस तो बाद एक किताब इस विषय से मैं शोध प्रीवियस विषय से आई प्रोफेसर प्यारा सिंह पदम जी ने दसम ग्रंथ के हाथ में लिखा ज्ञानी भाग सिंह वाला ने दसम ग्रंथ के संबंध में जो कुछ लिखा गया से उस वास्ते अकाल तख्त के हुक्मराई उन्होंने पंथ जी को छेकिया भी है पिछले ज्ञानी भाग सिंह तो बाद कुछ संस्थावान या कुछ व्यक्ति दसम ग्रंथ के विरुद्ध प्रचार जरूर करते रहे हैं परंतु खुद के प्रचार दसम ग्रंथ के विरुद्ध संतान के सामने रखने का किसी ने हौसला नहीं किया पिछले कुछ अरसे में काला बना नाम का कोई व्यक्ति है उन्होंने बहुत ही घटिया लज्जर किस्म की किताब जिस बंदे जे किताब मैं विचित्र नाटक से लिखनी है तो विचित्र नाटक के स्पैलिंग का मैं घट पता होनी चाहिए जो दसम ग्रंथ लिखे गए उस बंदे स्पैलिंग तक विचित्र नाटक नहीं आते उस व्यक्ति ने बड़ी घटिया किस्म की किताब क्योंकि जो कोई व्यक्ति कहे कि बड़े दसम ग्रंथ बड़े किसी को हथा लिखा होया तो यह लक्षण बात है घटिया जेकर असं ये भी कही कि 99% दसम ग्रंथ हजूर दसम पातशाह के नहीं 1% भी अगर गुंजाइश है कि यह दसम पातशाह जी का है तो इसको कुछ लिखना कहना 1% संभावना है कि मैं अपने गुरु को पूजा कह रहा तो इन्होंने व्यक्तियों ने गुरु को पूजा कह दिया परंतु काला पन्ना की बहुत घटिया किताब आने तो बाद सरदार गुरदेव सिंह जेडे झूठो झूठ आप बने नैशनल प्रोफेसर ऑफ सिखी जवान सिखा ने कोई किताब नहीं दिता जब चैलेंज किया गया तो कहने लगे नहीं फिर नैशनल कटना शुरू करता प्रोफेसर ऑफ सिखी ने लिखना शुरू कर दिया उन्होंने पंजाबी ट्रिब्यून में दसम ग्रंथ के विरुद्ध एक लेख छापया जिसे कुछ भी नवा नहीं सी जो कोई पुराना सी वो भी घटिया तरीके ने पेश किया उसका जवाब मेरे मित्र डॉक्टर हरपाल सिंह पल्लू ने दिता जब चर्चा सरगर्म हुई मैंने एक लेख लिखा परंतु ये लेख सारे वापस करते भी हूँ अकाल तख्त ने इस विषय चर्चा जी है वो बंद कर दी है जी कि मैं समझता कि अकाल तख्त के जथेदार ने बड़े ही मारे मौके से इस किस्म का आदेश संगत को दिता क्यों समा मारा सी क्योंकि जिन्होंने दसम ग्रंथ के विरुद्ध बकवास करनी सी वो कर चुके सन
ਉਹਨਾਂ ਦਾ ਜਵਾਬ ਦੇਣ ਵਾਸਤੇ ਜਦੋਂ ਕੁਝ ਲੋਕ ਅੱਗੇ ਆਏ ਤਾਂ ਅਕਾਲ ਤਖ਼ਤ ਦੇ ਪਾਬੰਦੀ ਲਾਲ ਜੀ ਵੀ ਹੋਣੇ ਤੇ ਚਰਚਾ ਨਹੀਂ ਹੋਈ। ਮੇਰੀ ਇਹ ਬੇਨਤੀ ਹੈ ਕਿ ਦਸਮ ਗ੍ਰੰਥ ਦਾ ਜਦੋਂ ਤੱਕ ਸਿਸਟਮ ਬੰਦੇ ਨੂੰ ਸਮਝ ਨਹੀਂ ਆਉਂਦਾ ਕਿ ਇਹਦੇ ਵਿੱਚ ਚੀਜ਼ ਕੀ ਹੈ, ਤਦੋਂ ਤੱਕ ਉਸ ਬੰਦੇ ਨੂੰ ਦਸਮ ਗ੍ਰੰਥ ਦੀ ਬਾਣੀ ਦੇ ਸੰਬੰਧ ਵਿੱਚ ਕੁਝ ਵੀ ਨਹੀਂ ਬੋਲਣਾ ਚਾਹੀਦਾ। ਪਹਿਲਾਂ ਸਮਝਣਾ ਪਵੇਗਾ ਕੀ ਚੀਜ਼ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕੀ ਹੈ ਤੇ ਦਸਮ ਗ੍ਰੰਥ ਦੀ ਬਾਣੀ ਕੀ ਹੈ। ਜੇ ਇਸ ਗੱਲ ਦੀ ਸਮਝ ਆ ਜਾਵੇ ਤਾਂ ਇਹ ਨਿਰਣਾ ਕਰਨਾ ਸੌਖਾ ਹੋ ਜਾਏਗਾ ਕਿ ਇਹ ਬਾਣੀ ਸ੍ਰੀ ਗੁਰੂ ਜੀ ਦੀ ਹੈ ਜਾਂ ਸਿੱਖਾਂ ਦੀ ਹੈ ਜਾਂ ਕਵੀਆਂ ਦੀ ਹੈ ਜਾਂ ਉਹਨਾਂ ਕਵੀਆਂ ਦੀ ਹੈ ਜਿਹੜੇ ਜਾਣ ਬੁੱਝ ਕੇ ਸਿੱਖ ਧਰਮ ਦੇ ਖਿਲਾਫ ਕਰਨਾ ਚਾਹੁੰਦੇ ਸਨ। ਇਹ ਫੈਸਲਾ ਤਾਂ ਹੋ ਸਕਦਾ। ਮੈਂ ਥੋੜ੍ਹੀ ਜਿਹੀ ਗੱਲ ਇਸ ਪ੍ਰਸੰਗ ਵਿੱਚ ਪਹਿਲਾਂ ਕਰਕੇ ਫਿਰ ਅੱਗੇ ਦੂਜੀਆਂ ਗੱਲਾਂ ਕਰਾਂ। ਨਾਮ ਜਿਹੜਾ ਕਿ ਸਾਡੇ ਜੀਵਨ ਦਾ ਹਰ ਹਰ ਸਾਚਾ ਨਾਮ ਮੇਰਾ ਹਰ ਇਹ ਨਾਮ ਸਾਡੇ ਸੰਪਰਕ ਵਿੱਚ ਦੋ ਤਰੀਕਿਆਂ ਨਾਲ ਪਾਉਂਦਾ। ਇੱਕ ਤੇ ਹੈ ਪਰਮੇਸ਼ਰ ਜੀ ਦੇ ਜਿਹੜੇ ਕੁਦਰਤ ਵਿੱਚ ਵਿਦਮਾਨ ਗੁਣ ਹਨ, ਕੁਦਰਤ ਵਿੱਚ ਜਿਹੜੇ ਉਹਦੇ ਵਰਤਦੇ ਗੁਣ ਹਨ, ਉਹਨਾਂ ਗੁਣਾਂ ਦੀ ਮਹਾਂਪੁਰਖ ਆ ਕੇ ਸਾਡੇ ਪ੍ਰਭੂਆਂ ਨੂੰ ਪਛਾਣ ਕਰਾਉਂਦੇ ਨੇ ਕਿ ਪਰਮੇਸ਼ਰ ਜੀ ਵਿੱਚ ਆ ਆ ਆ ਆ ਗੁਣ ਹੈ। ਉਹ ਮਰਦਾ ਨਹੀਂ, ਆਉਂਦਾ ਤੇ ਜਾਂਦਾ ਨਹੀਂ, ਉਹਨੂੰ ਸੱਤ ਕਹਿ ਦਿੱਤਾ, ਜਮਨ ਮਨ ਵਿੱਚ ਟਾਈਮ ਦੀ ਸੀਮਾ ਨਹੀਂ, ਅਕਾਲ ਕਹਿ ਦਿੱਤਾ। ਉਹਦੇ ਗੁਣਾਂ ਰਾਹੀਂ ਉਹਦੀ ਪਹਿਚਾਣ ਹੁੰਦੀ ਹੈ। ਪਰਮੇਸ਼ਰ ਰੂਪ ਨਾਲ ਰੇਖ ਨਾਲ ਰੰਗ ਕੇ ਛਿੱਪੇ ਹੋਣ ਗੁਣ ਤੇ ਪ੍ਰਭ ਪੇ ਉਹ ਪਛਾਣ ਕਿਵੇਂ ਹੋਏ? ਪਛਾਣ ਹੋਵੇਗੀ ਗੁਣਾ ਕਰਕੇ। ਜਿਹੜੇ ਇਹ ਸੰਸਾਰ ਦੇ ਅੰਦਰ ਜਿੰਨੇ ਚੰਗੇ ਗੁਣ ਵਿਦਮਾਨ ਨੇ, ਇਹ ਪਰਮੇਸ਼ਰ ਜੀ ਦੇ ਗੁਣ ਨੇ, ਮੇਰੇ ਤੇ ਤੁਹਾਡੇ ਨਹੀਂ। ਸਾਡੇ ਤੇ ਸਾਰੇ ਗੁਣ ਜਿਹੜੇ ਨੇ ਉਹਨਾਂ ਦਾ ਆਧਾਰ ਪਰਮੇਸ਼ਰ ਹੈ। ਤੋ ਇੱਕ ਤਾਂ ਨਾਮ ਦੀ ਪਛਾਣ ਹੁੰਦੀ ਹੈ, ਪਰਮੇਸ਼ਰ ਦੀ ਪਛਾਣ ਹੁੰਦੀ ਹੈ ਗੁਣਾ। ਇਹ ਗੁਣ ਆਧਾਰਿਤ ਜਿਹੜੇ ਨਾਮ ਪੈਂਦੇ ਨੇ ਇਹਨਾਂ ਨੂੰ ਬਾਣੀ ਵਿੱਚ ਕਿਰਤਮ ਨਾਮ ਲਿਆ। ਕਿਰਤਮ ਨਾਮ ਅਤੇ ਤੇਰੇ ਦੇਵਾ ਸਤ ਨਾਮ ਤੇਰਾ ਪਰਮ ਹੁੰਦਾ। ਕਿਰਤਮ ਨਾਮ ਸ਼ਬਦ ਕਿਰਤਮ ਦਾ ਮਤਲਬ ਹੈ ਕ੍ਰਿਤਮ। ਕ੍ਰਿਤਮ ਸੰਸਕ੍ਰਿਤ ਦਾ ਸ਼ਬਦ ਹੈ। ਕ੍ਰਿਤਮ ਦਾ ਅਰਥ ਹੈ ਬਨਾਵਟੀ। ਹੁਣ ਤੁਸੀਂ ਕਹੋਗੇ ਨਾਮ ਬਨਾਵਟੀ ਕਿਵੇਂ ਹੋ ਸਕਦਾ ਹੈ? ਹਾਂ, ਨਾਮ ਬਨਾਵਟੀ ਹੁੰਦਾ ਹੈ ਕਿਉਂਕਿ ਨਾਮ ਸਿਰਫ ਪਹਿਚਾਣ ਵਾਸਤੇ ਰੱਖਿਆ। ਮੇਰਾ ਨਾਮ ਹਰਭਜਨ ਸਿੰਘ ਹੈ, ਪਰੰਤੂ ਇਹ ਨਾਮ ਜੋਗਿੰਦਰ ਸਿੰਘ ਦੇ ਮਾਂ ਕੋਲ ਰੱਖਦੇ ਹਾਂ। ਵਿਅਕਤੀ ਉਹੀ ਰਹਿਣਾ ਸੀ। ਮਦਰਾਸ ਸਾਹਿਬ ਦਾ ਨਾਮ ਚੇ ਨਹੀਂ ਹੋ ਗਿਆ, ਕੋਈ ਗਲੀ ਪੁੱਛਿਆ ਮਹੱਲਾ ਕੁਛ ਨਹੀਂ ਬਦਲਿਆ, ਨਾਮ ਬਦਲ ਦਿੱਤਾ। ਨਾਮ ਬਦਲਿਆ ਜਾ ਸਕਦਾ ਹੈ ਜਿਹੜਾ ਨਾਮ ਪਰਮੇਸ਼ਰ ਜੀ ਦਾ ਗੁਰੂ ਗ੍ਰੰਥ ਸਾਹਿਬ ਵਿੱਚ ਹੈ। ਨਾਮ ਗੁਣ ਉਹੀ ਰਹਿਣਗੇ, ਨਾਮ ਬਾਈਬਲ ਵਿੱਚ ਬਦਲ ਜਾਏਗਾ। ਕੁਰਾਨ ਵਿੱਚ ਹੋਰ ਨਾਮ ਆ ਜਾਏਗਾ, ਵੇਦਾਂ ਵਿੱਚ ਹੋਰ ਨਾਮ ਆ ਜਾਏਗਾ, ਗੁਣ ਉਹੀ ਰਹਿਣਗੇ। ਗੁਣਾਂ ਦੇ ਆਧਾਰ ਉੱਤੇ ਜਿਹੜਾ ਪਰਮੇਸ਼ਰ ਜੀ ਦਾ ਨਾਮ ਰੱਖਦੇ ਹਾਂ, ਕਿਉਂਕਿ ਉਹ ਨਾਮ ਅੱਖਰਾਂ ਰਾਹੀਂ ਰੱਖਿਆ ਹੈ, ਇਸ ਕਰਕੇ ਉਹ ਨਾਮ ਬਦਲਨਸ਼ੀਲ ਹੈ। ਇਸ ਕਰਕੇ ਉਹਨੂੰ ਕ੍ਰਿਤਮ ਨਾਮ, ਕਿਰਤਮ ਨਾਮ ਕਿਹਾ ਹੈ। ਦੂਜਾ ਨਾਮ ਜਾਪ ਸਾਹਿਬ ਦੀ ਬਾਣੀ ਹੁੰਦੀ, ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕਿਰਤਮ ਨਾਮ ਡੋਮੀਨੇਟ ਕਰਦਾ ਹੈ। ਬਹੁਤ ਹੀ ਵਿਆਖਿਆ ਦਿੰਦੀ ਹੈ ਉਹ ਕਿਰਤਮ ਨਾਮ ਦੀ, ਇਹ ਪਰਮੇਸ਼ਰ ਜੀ ਦੇ ਗੁਣਾਂ ਦੀ ਗੁਰੂ ਗ੍ਰੰਥ ਸਾਹਿਬ ਵਿੱਚ ਵਿਆਖਿਆ। ਇਸ ਕਰਕੇ ਦੁਨੀਆਂ ਦਾ ਕੋਈ ਵੀ ਇਨਸਾਨ ਸਿੱਖ ਬਾਣੀ ਦਾ ਨਾਮ ਹੈ, ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚੋਂ ਦੈਵੀ ਗੁਣ ਜੀ ਦੇ ਗੁਣ ਗ੍ਰਹਿਣ ਕਰ ਸਕਦਾ ਹੈ, ਗ੍ਰਹਿਣ ਕਰਕੇ ਉੱਚਾ ਹੋ ਸਕਦਾ ਹੈ, ਗੁਣਵਾਨ ਹੋ ਸਕਦਾ ਹੈ, ਸਿੱਖ ਹੋਵੇ ਜਾਂ ਨਾ। ਹੁਣ ਦਸਮ ਗ੍ਰੰਥ ਵੱਲ ਚੱਲੀਏ। ਦਸਮ ਗ੍ਰੰਥ ਦੇ ਸ਼ੁਰੂ ਜੀ ਕਹਿ ਦਿੰਦਾ ਹੈ ਇਸ ਗ੍ਰੰਥ ਵਿੱਚ ਜੋ ਕੁਝ ਕਹਿਣਾ ਹੈ, ਵਰਣਨ ਕਰਨਾ ਹੈ, ਉਹ ਗੁਰੂ ਜੀ ਨੇ ਪਹਿਲੇ ਛੰਦ ਵਿੱਚ ਦੱਸ ਦਿੱਤਾ। ਤਦ ਸਰਬ ਨਾਮ ਕਥਾ ਭਵਨ ਕਰਮ ਨਾਮ ਵਰਣ ਸਮਰਥ। ਮੈਂ ਇਸ ਗ੍ਰੰਥ ਦੇ ਵਿੱਚ ਜਿਹੜੀ ਸੂਝ ਪਰਮੇਸ਼ਰ ਜੀ ਨੇ ਬਖਸ਼ਿਸ਼ ਕੀਤੀ ਹੈ, ਉਸ ਸਮਰਥ ਨਾਲ ਚੁਣ ਚੁਣ ਕੇ ਪਾਰਗਣ ਪਰਮੇਸ਼ਰ ਜੀ ਦੇ ਹੁਣ ਕਰਮ ਨਾਮ ਕਹਿਣ ਲੱਗਾ। ਕਰਮ ਨਾਮ ਕਿਹੜਾ ਹੈ? ਕਰਮ ਨਾਮ ਹੈ ਜਿਹੜਾ ਦੈਵੀ ਔਰਤਾਂ ਨੂੰ ਨਾਮ ਪੈਂਦਾ, ਡਿਵਾਈਨ ਐਕਸ਼ਨ। ਰੱਬ ਜਿਹੜਾ ਹੈ ਕਿਸੇ ਨਾ ਕਿਸੇ ਕਿਸੇ ਵਿਅਕਤੀ, ਕਿਸੇ ਪੈਗੰਬਰ, ਕਿਸੇ ਅਵਤਾਰ ਦੇ ਸੰਸਾਰ ਵਿੱਚ ਆਉਂਦਾ ਤੇ ਇਹੋ ਜਿਹੇ ਕੰਮ ਕਰਦਾ ਕਿ ਫਿਰ ਉਹਨਾਂ ਔਰਤਾਂ ਦੇ ਆਧਾਰ ਉੱਤੇ ਉਹਦੇ ਨਾਮ ਪੈ ਜਾਂਦੇ ਨੇ।
ਕਰਮ ਨਾਮ ਹੁੰਦਾ। ਜਿਸ ਤਰ੍ਹਾਂ ਮੁਰ ਰਾਕੇਸ਼ ਨੂੰ ਮਾਰਿਆ ਤੇ ਨਾਮ ਪੈ ਗਿਆ ਮੁਰਾਰੀ, ਮੁਰਾਰੀ ਨਾਮ ਪੈ ਗਿਆ। ਮੁਰ ਅਲੀ ਮੁਰਦਾ ਸ਼ਤਰੂ, ਮੁਰ ਰਾਕੇਸ਼ ਨੂੰ ਮਾਰਨ ਵਾਲਾ ਨਾਮ ਪੈ ਗਿਆ ਮੁਰਾਰੀ। ਜਿਹੜਾ ਦਸਮ ਗ੍ਰੰਥ ਹੈ ਇਹਦੇ ਵਿੱਚ ਭਾਵੇਂ ਇਹ ਨਹੀਂ ਕਿ ਪਰਮੇਸ਼ਰ ਦੇ ਗੁਣ ਆਧਾਰਿਤ ਕੀਰਤਨ ਨਾਮ ਨਹੀਂ ਹੈ, ਕੀਰਤਨ ਨਾਮ ਹੈ, ਪਰੰਤੂ ਡੋਮੀਨੇਟ ਕਰਨ ਵਾਲਾ ਨਾਮ ਜਿਹੜਾ ਹੈ ਉਹ ਕੀ ਹੈ? ਕਰਮ ਨਾਮ। ਰੱਬ ਜਿਹੜਾ ਹੈ, ਰੱਬ ਦੇ ਦੋ ਸਰੂਪ ਜਿਹਨੂੰ ਅਸੀਂ ਆਪਣੀ ਭਾਸ਼ਾ 'ਚ ਸਰਗੁਣ ਨਿਰਗੁਣ ਕਹਿੰਦੇ, ਪੱਛਮ ਦੀ ਭਾਸ਼ਾ ਵਿੱਚ ਗੋਡ ਇਨ ਹਿਸਟਰੀ, ਗੋਡ ਬਿਯੋਂਡ ਹਿਸਟਰੀ। ਉਹ ਰੱਬ ਜਿਹੜਾ ਇਤਿਹਾਸ ਤੋਂ ਉੱਪਰ ਹੈ, ਸਮੇਂ ਦੀਆਂ ਸੀਮਾਵਾਂ ਤੋਂ ਉੱਪਰ ਰਹਿਣ ਵਾਲਾ ਰੱਬ, ਵਾਹਿਗੁਰੂ ਜਿਹੜਾ ਹੈ, ਉਸ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਅਕਾਲ ਕਿਹਾ। ਉਹ ਅਕਾਲ ਸਰੂਪ ਹੈ। ਦੂਜਾ ਰੱਬ ਦਾ ਸਰੂਪ ਹੈ ਗੋਡ ਇਨ ਹਿਸਟਰੀ, ਸਮੇਂ 'ਚ ਆਉਣ ਵਾਲਾ ਇਤਿਹਾਸ, ਜਿਹੜਾ ਕਦੇ ਮੂਸਾ ਨਹੀਂ ਆਇਆ, ਕਦੇ ਹਜ਼ਰਤ ਮੁਹੰਮਦ ਸਾਹਿਬ ਨਹੀਂ ਆਇਆ, ਕਦੇ ਰਾਮ ਨਹੀਂ, ਕਦੇ ਕ੍ਰਿਸ਼ਨ ਨਹੀਂ, ਵੱਖ ਵੱਖ ਰੂਪ ਧਾਰਨ ਕਰਕੇ ਦੈਵੀ ਤੌਰ ਤੱਕ ਪਰਮੇਸ਼ਰ ਦੀ ਨਿਮਰਤਾ ਹੈ। ਕਿਸੇ ਜਾਮੇ ਵਿੱਚ ਆਪਣੀ ਸ਼ਕਤੀ ਰੱਖ ਕੇ ਜਿਹੜੇ ਦੈਵੀ ਤੌਰ ਤੱਕ ਪਰਮੇਸ਼ਰ ਜੀ ਨੇ ਕੀਤੇ ਇਸ ਸੰਸਾਰ 'ਚ ਆ ਕੇ, ਉਹਨਾਂ ਦੇ ਉਸ ਰੂਪ ਨੂੰ ਅਸੀਂ ਗੋਡ ਇਨ ਹਿਸਟਰੀ ਕਹਾਂਗੇ। ਜਦੋਂ ਗੋਡ ਇਨ ਹਿਸਟਰੀ ਆਉਂਦਾ ਹੈ, ਫਿਰ ਉਹ ਇੱਥੇ ਆ ਕੇ ਜਿਹੜੇ ਦੈਵੀ ਕਰਮ ਕਰਦਾ, ਜਿਵੇਂ ਕਲਗੀ ਲਗਾਈ ਤੇ ਕਲਗੀ ਘਰ ਹੋ ਗਿਆ, ਬਾਜ ਪੱਖਿਆ ਤੇ ਬਾਜਾਂ ਵਾਲੇ ਸਾਹਿਬ ਹੋ ਗਏ, ਨੀਲੇ ਘੋੜੇ ਦੇ ਸਵਾਰ ਹੋਏ ਤੇ ਨੀਲੇ ਘੋੜੇ ਵਾਲੇ ਬਾਦਸ਼ਾਹ ਹੋ ਗਏ। ਉਹ ਜਿਹੜਾ ਸਰੂਪ ਹੁੰਦਾ ਪਰਮੇਸ਼ਰ ਜੀ ਦਾ, ਉਹਦੇ ਤੇ ਜਿਹੜੇ ਨਾਮ ਐਕਸ਼ਨ ਦੇ ਆਧਾਰ ਤੇ, ਕਰਮ ਦੇ ਆਧਾਰ ਤੇ ਪੈਂਦੇ ਨੇ, ਉਹਨਾਂ ਨੂੰ ਕਰਮ ਨਾਮ ਕਹਿੰਦੇ। ਜਿਵੇਂ ਅਕਾਲ ਦੇ ਇੱਕਦਮ ਉਲਟ ਨਾਮ ਹੈ ਕਾਲ, ਕਾਲ ਅਕਾਲ ਦੇ ਉਲਟ ਹੈ, ਪਰੰਤੂ ਰੱਬ ਜਿਸ ਨੇ ਸਮਾਂ ਸਾਧਿਆ ਹੈ, ਆਪ ਹੀ ਵਰਤਦਾ ਹੈ, ਸਮੇਂ ਤੋਂ ਉੱਪਰ ਰਹਿ ਕੇ ਵੀ ਸਮੇਂ ਉਹ ਹੀ ਵਰਤ ਰਿਹਾ ਹੈ। ਇਸ ਕਰਕੇ ਉਹਦੇ ਕਾਲ ਸਰੂਪ ਨੂੰ ਕਹੀਏ ਕਿ ਹੋ ਹੀ ਨਹੀਂ ਸਕਦਾ, ਇਹਦੀ ਕੋਈ ਸਮਾਂ ਨਹੀਂ। ਜੇ ਉਹ ਕਾਲ ਹੈ ਤਾਂ ਸਮਾਂ ਵੀ ਸਿਰਜਿਆ ਹੋਇਆ ਹੈ, ਆਦ ਸੱਚ, ਜੁਗਾਦ ਸੱਚ, ਹੈ ਵੀ ਸੱਚ, ਅੰਤ ਹੋਸੀ ਵੀ ਸੱਚ, ਸਮਿਆਂ 'ਚ ਸੱਚ ਹੈ, ਜੁਗਾਂ 'ਚ ਸੱਚ। ਉਹਦਾ ਅਕਾਲ ਸਰੂਪ ਵੀ ਹੈ ਅਤੇ ਉਹਦਾ ਕਾਲ ਰੂਪ ਵੀ ਹੈ। ਕਾਲ ਰੂਪ ਵੀ ਉਤਨਾ ਮਹੱਤਵਪੂਰਨ ਹੈ ਜਿਤਨਾ ਅਕਾਲ ਰੂਪ ਹੈ। ਬਾਕੀ ਮੈਂ ਤਾਂ ਇਹ ਕਹਾਂਗਾ ਕਿ ਇਹ ਸੰਸਾਰ ਨਹੀਂ ਸੀ ਸਿਰਜਿਆ, ਮੈਂ ਉਸ ਰੱਬ ਤੋਂ ਕੀ ਲੈਣਾ ਹੈ? ਮੈਂ ਤਾਂ ਉਸ ਰੱਬ ਦੇ ਨੇੜੇ ਜਾਣਾ ਚਾਹੁੰਦਾ ਜਿਹੜਾ ਇਸ ਸਮੇਂ 'ਚ ਹੈ। ਪਹਿਲਾਂ ਕੀ ਹੈ, ਮੈਨੂੰ ਮੈਂ ਮੇਰੀ ਹੋਂਦ ਕੋਈ ਨਹੀਂ, ਮੇਰਾ ਪ੍ਰਾਰਥਨਾ ਕੋਈ ਵਾਸਤਾ ਨਹੀਂ, ਮੇਰੀ ਤਾਂ ਉਸ ਰੱਬ ਨਾਲ ਸਾਂਝ ਹੈ ਜਿਹੜਾ ਇਸ ਸਮੇਂ 'ਚ ਵਰਤ ਰਿਹਾ ਹੈ, ਜਿਹੜਾ ਮੇਰੀ ਲਾਈਫ 'ਚ ਮੈਨੂੰ ਆਸਰਾ ਦੇ ਸਕਦਾ ਹੈ, ਮੇਰਾ ਤਾਂ ਬਹੁਤਾ ਵਾਸਤਾ ਉਸ ਰੱਬ ਨਾਲ ਹੈ। ਤੋ ਸਮੇਂ ਵਿੱਚ ਵਰਤਦੇ ਰੱਬ ਤੋਂ ਬੇਵਕੂਫ ਹੋ ਕੇ ਇਹ ਕਹਿਣਾ ਕਿ ਮਹਾਕਾਲ ਤਾਂ ਸ਼ਿਵ ਜੀ ਹੈ, ਸਿਰੇ ਵੀ ਮੂਰਤਾ ਹੈ। ਮਹਾਕਾਲ ਕੀ ਹੈ? ਕਾਲ ਕਾਲੇ ਨਮੋ ਕਾਲ ਕਾਲੇ ਜਾਨ ਨਾਮ ਕਹਿੰਦੇ ਹਾਂ, ਸਭ ਕਾਲੇ ਕਾਲ ਕਾਲੇ ਹੀ ਮਹਾਕਾਲੇ ਹੈ। ਰਾਜਿਆਂ ਦਾ ਰਾਜਾ ਮਹਾਰਾਜਾ ਹੋ ਜਾਂਦਾ ਹੈ, ਇਸੇ ਤਰ੍ਹਾਂ ਕਾਲਾਂ ਕਾਲ ਜਿਹੜਾ ਹੈ ਉਹ ਮਹਾਕਾਲ ਹੈ, ਮਹਾਕਾਲ ਸ਼ਿਵ ਜੀ ਨਹੀਂ ਹੈ। ਇਸ ਤਰ੍ਹਾਂ ਤਾਂ ਅੱਲਾ ਇੱਕ ਮੂਰਤੀ ਦਾ ਨਾਮ ਹੈ, ਜਿਹੜੀਆਂ 360 ਮੂਰਤੀਆਂ ਮੱਕਾ ਵਿੱਚ ਸਥਾਪਿਤ ਸਨ, ਉਹਨਾਂ 'ਚੋਂ ਪ੍ਰਮੁੱਖ ਦੇਵ ਅੱਲਾ ਤਾਂ ਅੱਲਾ ਉਹਦਾ ਨਾਮ। ਪਰੰਤੂ ਅੱਜ ਅੱਲਾ ਦਰ ਪੱਥਰ ਨਹੀਂ ਹੈ, ਅੱਲਾ ਤਾਂ ਉਹ ਹੈ ਜਿਹੜਾ ਇਸਲਾਮ ਨੇ ਅਰਜ਼ ਕਰ ਦਿੱਤੀ। ਮਹਾਕਾਲ ਤਾਂ ਉਹ ਹੈ ਦਸਮ ਗ੍ਰੰਥ ਵਿੱਚ ਜਿਹੜੇ ਅਸੀਂ ਅਰਜ਼ ਕਰਦੇ ਹਾਂ, ਅਤੇ ਸਾਡਾ ਮਹਾਕਾਲ ਜਿਹੜਾ ਹੈ ਉਹ ਬ੍ਰਾਹਮਣ ਵਾਲਾ ਮਹਾਕਾਲ ਨਹੀਂ ਹੈ। ਦਰਅਸਲ ਬ੍ਰਾਹਮਣ ਦਾ ਮਹਾਕਾਲ ਹੈ ਹੀ ਨਹੀਂ। ਮੇਰੇ ਜਿਹੜੇ ਭਰਾ ਦਸਮ ਗ੍ਰੰਥ ਦੇ ਕਿੰਤੂ ਕਰਦੇ ਨੇ, ਮੈਨੂੰ ਉਹਨਾਂ ਦੀ ਅਕਲ 'ਤੇ ਅਫਸੋਸ ਹੈ ਕਿ ਅਜੇ ਤੱਕ ਇੱਕ ਵਿਦਵਾਨ ਵੀ ਇਹ ਸਪਸ਼ਟ ਨਹੀਂ ਕਿ ਦਸਮ ਗ੍ਰੰਥ ਦੇ ਰਾਹੀਂ ਜੇ ਸਾਡੇ ਧਰਮ ਵਿੱਚ ਕੋਈ ਮਿਲਾਵਟ ਕਰਨੀ ਚਾਹੁੰਦਾ ਸੀ ਉਹ ਕੌਣ ਸੀ? ਬ੍ਰਾਹਮਣ ਸੀ ਜਾਂ ਤਾਂਤਰਿਕ ਸਨ? ਕਿਉਂਕਿ ਤਾਂਤਰਿਕ ਮਾਤਰ ਅਤੇ ਬ੍ਰਾਹਮਣ ਬਾਦ ਇਹ ਬਿਲਕੁਲ ਇੱਕ ਦੂਜੇ ਦੇ ਕਿਸੇ ਸਮੇਂ ਵੈਰੀ ਸਨ। ਸ਼ਿਵਜੀ ਵੈਦਿਕ ਧਰਮ ਦਾ ਦੇਵਤਾ ਨਹੀਂ, ਸ਼ਿਵ ਜੀ ਦਾ ਦੇਵਤਾ ਹੈ ਤਾਂਤਰਿਕ ਲੋਕਾਂ ਦਾ, ਆਰੀਆ ਲੋਕਾਂ ਦਾ ਦੇਵਤਾ ਹੈ। ਜਿਹੜਾ ਦੇਵਤਾ ਆਰੀਆ ਦਾ ਸੀ ਉਹ ਵੀ ਵਿਸ਼ਨੂੰ ਭਗਵਾਨ ਸੀ। ਵਿਸ਼ਨੂੰ ਤੇ ਸ਼ਿਵ ਜੀ ਦੀ ਪੂਜਾ ਦਾ ਝਗੜਾ ਜਿਹੜਾ ਹੈ ਇਹ ਹਰਨਾਕਸ਼ਪ, ਜਿਹਨੂੰ ਹਰਨਾਕਸ਼ ਕਹਿੰਦੇ ਆ, ਤੇ ਪ੍ਰਹਿਲਾਦ ਦਾ ਝਗੜਾ ਹੀ ਸਿਰਫ ਇਹ ਹੈ। ਹਰਨਾਕਸ਼ ਕਹਿੰਦੇ ਸ਼ਿਵ ਜੀ ਦਾ ਨਾਮ ਜਪਿਆ ਜਾਏਗਾ, ਤੇ ਪ੍ਰਹਿਲਾਦ ਕਹਿੰਦਾ ਕਿ ਨਹੀਂ, ਵਿਸ਼ਨੂੰ ਦਾ ਨਾਮ ਮੈਨੂੰ ਜਪਦਾ ਤਾਂ ਕਿ ਪੂਰਾ ਪਰਮੇਸ਼ਰ ਦੇ ਨਾਮ ਤਾਂ ਕਹੀ ਉਸ। ਸੋ ਮੈਂ ਇਹ ਨਿਵੇਦਨ ਕਰ ਰਿਹਾ ਸਾਂ
ਜਿਹੜਾ ਅਕਾਲ ਨਾਮ ਹੈ ਕਿਤੇ ਕਿਤੇ ਉਹਦੇ ਉਲਟ ਲੱਗਦੇ ਸਨ ਕਾਲ ਨਾਮ। ਪਰੰਤੂ ਰੱਬ ਜਿਹੜਾ ਹੈ ਸਮਿਆਂ ਦੀ ਵਸਤਾ ਹੈ ਤੇ ਸਮਿਆਂ 'ਚ ਵੱਸ ਕੇ ਵੀ ਸਮਿਆਂ ਤੋਂ ਉੱਪਰ ਹੈ, ਇਸ ਕਰਕੇ ਉਹ ਕਾਲ ਵੀ ਹੈ ਤੇ ਅਕਾਲ ਵੀ। ਬਾਕੀ ਤੁਸੀਂ ਦੇਖੋ ਚਾਰ ਸਾਹ ਪੰਜ ਨਾਮ ਨਿਰਭਰ ਆਏ ਨੇ ਕਰੂਰ ਕਰਨੇ ਉਸ ਨਾਇ ਨੂੰ ਨਮਸਕਾਰ ਹੈ ਜਿਸ ਦੇ ਕਾਰਨ ਸੰਸਾਰ ਵਿੱਚ ਬੰਦੇ ਕਰਮ ਵੀ ਹੁੰਦੇ ਨੇ। ਕਰੂਰ ਕਰਮ ਉਸ ਨਾਰਾਇਣ ਨੂੰ ਨਮਸਕਾਰ ਹੈ ਪਰਮੇਸ਼ਰ ਜੀ ਨੂੰ ਜਿਹੜਾ ਕਿ ਅੰਧੇਰਿਆਂ ਦਾ ਸਵਾਮੀ ਨਹੀਂ ਹੈ, ਜਾਣ ਦਾ ਸਵਾਮੀ ਤੇ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਉਹ ਅੰਧਕਾਰ ਦਾ ਸਵਾਮੀ ਨਹੀਂ ਹੈ। ਕਿਉਂ? ਕਿਉਂਕਿ ਗੁਰੂ ਗ੍ਰੰਥ ਸਾਹਿਬ ਵਿੱਚ ਕੇਵਲ ਤੇ ਕੇਵਲ ਗੁਣਾਂ ਦੀ ਗੱਲ ਹੈ, ਗੁਣ ਉਹਦਾ ਚਾਨਣ ਹੈ। ਪਰੰਤੂ ਸੰਸਾਰ ਦੀ ਖੇਡ ਵਿੱਚ ਅੰਧੇਰਾ ਤੇ ਚਾਨਣ ਦੋਵੇਂ ਹੀ ਉਹਦੇ ਨੇ। ਇਸ ਕਰਕੇ ਨਮੋ ਅੰਨ ਤਾਰੇ ਨਮੋ ਤੇਜ ਤੇ। ਹੁਣ ਇਹ ਨਮੋ ਅੰਨ ਤਾਰੇ ਜੇ ਅਸੀਂ ਉਸ ਤਰ੍ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਲੱਭਣਾ ਚਾਹਾਂਗੇ ਨਹੀਂ ਲੱਭੇਗਾ। ਤੇ ਜੇ ਕੋਈ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪੈਰਾਮੀਟਰ ਲਾ ਕੇ ਦਸਮ ਗ੍ਰੰਥ ਨੂੰ ਪਰਖਣਾ ਚਾਹੇਗਾ ਤਾਂ ਉਹ ਸੂਝਵਾਨ ਸਿੱਖੀ ਹੈ, ਬੁੱਧੀਮਾਨ ਸਿੱਖੀ ਹੈ। ਕਿਉਂਕਿ ਜੇਕਰ ਦਸਮ ਗ੍ਰੰਥ ਦੀ ਬਾਣੀ ਹੂਬ ਸ੍ਰੀ ਗੁਰੂ ਗ੍ਰੰਥ ਸਾਹਿਬ ਵਾਲੀ ਬਾਣੀ ਹੁੰਦੀ ਤਾਂ ਸ੍ਰੀ ਗੁਰੂ ਗੋਬਿੰਦ ਸਿੰਘ ਸੱਜੇ ਪਾਤਸ਼ਾਹ ਇਸ ਬਾਣੀ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਚੜਾ ਜਾਂਦੇ। ਜਾਪ ਸਾਹਿਬ
उस गंभीरता विच हर नूं बंदे दे नूं सचेत रखदा। इस करके दोवें बाणियां पढ़े बिना अमृतधारी सिख नहीं हो सकता, अमृत दे लक्ष्य नूं प्राप्त नहीं कर सकता। दोवें बाणियां पढ़नियां पैण, जप भी पढ़ना पैदा, जाप भी पढ़ना पैदा। जिन्हां ने जपजी ते जाप पढ़िया है गुरु ने अमृतधारी सिख कोई नहीं। बहुत सारे लोग जपजी पढ़ते रह रहे, सुखड़ी पढ़ते रह रहे, होर बाणियां पढ़ते रह रहे, पर तू जाप तो टुटे सन, चली वार तो टुटे सन, दसम ग्रंथ की बाणी नाल टुटे सन। इस करके हौले हौले गुरु नाल ही पढ़ते। और वो लोग जेडे हुण सिख दे सिखी स्वरूप विच हो के दसम ग्रंथ की बाणी का विरोध कर रहे हैं, निश्चित तौर से अज नहीं कल वो गुरु घर नाल पुट्या नहीं, क्योंकि समय के बचे पुट्या, क्योंकि गुरु संपूर्ण सिखी दोवां ग्रंथां की बाणी विचों निकलती है। हुण समस्या यह है कि भाई दसम ग्रंथ वैसे असं मान लिया, मैं एक पहला का सिस्टम दस दिया दसम ग्रंथ में कि चीज़ है। जाप साहब तो बाद अकाल उसका है रब की महिमा, जेड़ा बंदा रब की महिमा करता है और रब की महिमा करने वाले बंदे जेड़ा नाम का विरोधी कामी इंसान है वो जरूर सताया, वो तंग करे उस जो संघर्ष है नामी में कामी में नाम जपन वाले काम में केंद्र से बंदा जो है वो हर हाल संघर्ष होना है। वो संघर्ष की आरंभता जी है विचित्र नाटक की, विचित्र नाटक की है, संसार एक अजीब तमाशा है, अजीब तमाशा है। दो टीमें उतरी हुई हैं, एक नाम की उतरी, एक काम की उतरी है। इन आपस का जो संघर्ष है यही संसार की खेल। इस करके संसार में खेल गया गुरु साहब सच्चे पातशाह ने बाणी की बार बार, जब नाम की खेल कठिन है इन्हों गुरमुख जाना पा रहे कह दिए कि संसार खेल लड़ाई झगड़ा भी जरा ये भी खेल का हिस्सा है। दो टीम निरंतर संघर्ष कर रही ने, ये एक नाम की है एक काम की। हुण नाम के पक्ष में राम संघर्ष करता है, पैगंबर करता है, अवतार करता है, कृष्ण करता है, नारी की है कि चंगी कृतर रख दिते ने के नाम के हक में संघर्ष करने वास्ते जितनी पुरख के संघर्ष की लोड़ है उतनी जदों तक स्त्री उहदे विच अपना पूरा योगदान नहीं पाती तदों तक धर्म के लक्ष्य प्राप्त नहीं होते जा सकते। गुरु साहब का दुर्गा के स्वरूपां नूं दुर्गा के युद्धां नूं चंगी चित्र राहीं प्रगट करना उहदा भाव यह है कि स्त्री भी इस संघर्ष में जदों तक बराबरी की भाईवाली नहीं निभाती तदों तक समाज समुचित कल्याण देश के संघर्ष को प्राप्त नहीं कर सकता। इस करके उहदे सहयोग नूं उभारन वास्ते चंगी चित्र जदों ये समुची मनुखता, समुची मनुखता मतलब स्त्री ते पुरश ते समुची मनुखता विचों नामियां दा जिहड़ा नाम जपण वाले दा एक समूह है जदों वो संघर्ष करेगा उस संघर्षों की निकलने सत्ता राजशक्ति निकलेगी। जदों राजशक्ति निकलेगी तो हुण काम अनेक रूपों में हल्ले करेगा, एक रूप में नहीं अनेक रूपों अनेक षडयंत्र करके धन के काम जो है वह बंदे के कोई धर्मी आदमी जो पहला संघर्ष करता रहा है वो उत्ते काम ने हमला करना है, वो धन हमला करना है। यह सारा धन काम काम से राज सत्ता का जरा पोल्यूट किया हुआ वातावरण है, दूषित किया हुआ वातावरण है, वह क्रिया चित्रा में है। मैं जो दसम ग्रंथ की चर्चा चली है उस सारा खास करके ये जे क्रिया चित्र है इन सारा का पाठ अर्थ सामने रख के कि कोई शंका में रह जाए कि सारे ध्यान में पड़े। मैंने कि जी चीज लगी है वो ये कि राजे राजे के घर में दुराचार क्यों होता है, क्योंकि बड़िया पत्नियां रखते हैं, बहुत पत्नियां रखते हैं, बहुत ब्याह कराते हैं, इस करके दुराचार फैलता है। मैं नक्ष एक संदेश का यह है दूजा ये कि धन से काम इन्हों का संदेश काम जोड़ा है वो बहुत तरीकों बंदे उत्ते हमला करे, बंदे ने अनेक तरीकों अपने मन में संकेत रखना है कि काम इस रूप में हमला कर सकता है, ऐसे हमला बोल सकता है, इस रूप में हमला बोल सकता है। प्रिया चित्रा ने भी बंदे के मन में यही संकेत किया। लोग कहते हैं कि काम का ही नंगा वख्याण है, भाई काम के काम वो ही है जो असं भोगना है, उस भोगन वास्ते हर धर्म का व्यक्ति अपने धर्म
ਸ਼ਾਮ ਜਿੱਥੇ ਆਪਣੇ ਆਪ ਵਿੱਚ ਮਾਨਸਿਕ ਹੈ ਉੱਥੇ ਬਹੁਤ ਪਵਿੱਤਰ ਚੀਜ਼ ਵੀ ਹੈ। ਇੱਥੇ ਰੰਗਦਾਰ ਚੌਂਕੀ ਗੁਰਦੁਆਰੇ ਜਾ ਕੇ ਗੁਰਦੁਆਰੇ ਵਿੱਚ ਆ ਕੇ ਜਦੋਂ ਇੱਕ ਲੜਕੇ ਅਤੇ ਲੜਕੀ ਦਾ ਵਿਆਹ ਹੁੰਦਾ ਹੈ ਤਾਂ ਇਹ ਸੰਗਤ ਗੁਰੂ ਜੀ ਦੀ ਹਜ਼ੂਰੀ ਵਿੱਚ ਆਮ ਦੀ ਸੈਂਕਸ਼ਨ ਦਿੰਦੀ ਹੈ। ਆਮ ਵਿੱਚ ਕੀ ਹੋਣਾ ਸਾਰਿਆਂ ਨੂੰ ਪਤਾ, ਤੁਹਾਨੂੰ ਪਤਾ, ਮੈਨੂੰ ਪਤਾ, ਕਾਮੁਕ ਐਕਟੀਵਿਟੀ ਦਾ ਸਾਨੂੰ ਪਤਾ ਹੈ। ਉਹ ਐਕਟੀਵਿਟੀ ਜਿਹੜੀਆਂ ਨੇ ਬੰਦੇ ਨੂੰ ਸਮਝਾਉਣ ਵਾਸਤੇ, ਜੇ ਪੈਗੰਬਰ ਆਜਾ ਰਾਹੀਂ ਪ੍ਰਗਟ ਕਰਦਾ ਹੈ ਤਾਂ ਗੁਰਾਂ ਦਾ ਪਾਪ ਪੂਰਾ। ਗੁਰੂ ਜਿਹੜਾ ਹੈ ਉਹ ਸਿਰਫ ਸਤਸੰਗ ਵਿੱਚ ਕਿਵੇਂ ਬੈਠਣਾ ਇਹ ਨਹੀਂ ਸਮਝਾਉਂਦਾ। ਗੁਰੂ ਤੇ ਇਹ ਸਮਝਾਉਂਦਾ ਹੈ ਕਿ ਸਤਸੰਗ ਵਿੱਚ ਆਉਂਦਾ ਆਉਣਾ ਕਿਵੇਂ ਹੈ, ਬੈਠਣਾ ਕਿਵੇਂ ਹੈ, ਇੱਥੋਂ ਲੈਣਾ ਕਿਵੇਂ, ਜਾਣਾ ਕਿਵੇਂ ਹੈ, ਸੜਕ ਦੇ ਲੋਕਾਂ ਨਾਲ ਕਿਵੇਂ ਵਿਵਹਾਰ ਕਰਨਾ, ਘਰ 'ਚ ਬੱਚਿਆਂ ਨਾਲ ਕਿਵੇਂ ਵਿਵਹਾਰ ਕਰਨਾ, ਦਫ਼ਤਰ ਵਿੱਚ ਵਿਵਹਾਰ ਤੇਰਾ ਕਿਵੇਂ ਹੋਵੇ, ਸਮੁੱਚੀ ਜ਼ਿੰਦਗੀ ਜਿਹੜੀ ਹੈ ਗੁਰੂ ਨੇ ਉਹ ਦੱਸਣੀ ਹੈ। ਕੂੜਾ ਗੁਰੂ ਤੇ ਉਹ ਹੈ ਜਿਹੜਾ ਗੁਰੂ ਆਮ ਤੇ ਆ ਜਿਹੜਾ ਵਿਕਰਿਤ ਰੂਪ ਹੈ ਉਹ ਜੇ ਨਹੀਂ ਸਮਝਾਵੇ ਤਾਂ ਆਪਣੀ ਜ਼ਿੰਦਗੀ ਦੀਆਂ ਕਈ ਗੱਲਾਂ ਐਸੀਆਂ ਨੇ ਜਿਹੜੀਆਂ ਸਾਨੂੰ ਨਹੀਂ ਸਮਝਣ। ਪ੍ਰਿਆ ਖੇਤਰਾਂ ਵਿੱਚ ਕੇਵਲ ਇਹ ਸਮਝਾਇਆ ਹੈ, ਹੋਰ ਕੁਛ ਨਹੀਂ ਸਮਝਾਇਆ। ਸੱਚੇ ਪਾਤਸ਼ਾਹ ਗੁਰੂ ਨੇ ਇਹ ਗੱਲ ਜਿਹੜੀ ਹੈ ਪ੍ਰਿਆ ਖੇਤਰਾਂ ਦਾ ਸਾਨੂੰ ਜਿਹੜਾ ਸੰਦੇਸ਼ ਦਿੱਤਾ ਕਿ ਪੜ੍ਹ ਨਾਲੀ ਕਿਸੇ ਹੋਣ ਸੁਪਨੇ ਹੋਣਾ ਚਾਹੀਦਾ। ਇਹ ਲਕਸ਼ ਜਿਹੜਾ ਰੱਖਿਆ ਹੋਇਆ ਹੈ ਉਸ ਲਕਸ਼ ਨੂੰ ਛੱਡ ਕੇ ਐਵੇਂ ਜੀ ਇਹ ਟੁੱਕ ਗਲਤ ਲਿਖੀ ਹੈ, ਇਹ ਟੁੱਕ ਗਲਤ ਲਿਖੀ ਹੈ ਜੀ। ਇਹ ਤੇ ਹੁਣ ਸ੍ਰੀ ਗੁਰੂ ਗ੍ਰੰਥ ਸਾਹਿਬ ਚ ਆ ਗਿਆ। ਅੱਜ ਮੈਂ ਸੁੱਤੀ ਕੰਨ ਸਿਵਾਂਗ ਮੁੜੇ ਮੁੜ ਜਾਇਆ ਜੀ ਇਹਦੇ ਕੋਈ ਅਰਥ ਗਲਤ ਕਰਨਗੇ ਤੇ ਕਹੇਗਾ ਜੀ ਜ਼ਿੰਦਗੀ। ਵਾਰ ਵਾਰ ਗੁਰੂ ਜੀ ਕਹਿ ਰਹੇ ਨੇ ਗਿਆਨ ਆਏਗਾ ਤਾਂ ਮਾਰਗ ਭੋਗ ਨੇ, ਭੋਗ ਜਿਹੜਾ ਇੱਕ ਅਰਥ ਨਾਮ ਹੈ ਸੈਕਸ ਹੈ। ਹੁਣ ਅਸੀਂ ਕਹੀਏ ਵੀ ਇਹ ਸੈਕਸ਼ਨ ਕਰਨ ਕੀਤੀਆਂ ਨੇ ਸ੍ਰੀ ਗੁਰੂ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਜਿਹੜੀਆਂ ਬਾਤਾਂ ਉਹਨਾਂ ਨੇ ਕਹੀਆਂ ਨੇ ਉੱਥੇ ਸੇਜਾ ਪਿਆਰ ਕਰਨੀ ਪੈਣੀ, ਸੇਜ ਕੀ ਹੈ, ਭੋਗ ਕੀ ਹੈ, ਉਹ ਸਾਰੀਆਂ ਚੀਜ਼ਾਂ ਨੇ ਉਹਨਾਂ ਨੂੰ ਸਮਝਣਾ ਪਵੇਗਾ, ਇਸੇ ਕੰਮ ਦੱਸਣਾ ਸਮਝਣਾ ਪਵੇਗਾ। ਹੁਣ ਮੈਂ ਇੱਕ ਬੇਨਤੀ ਕਰਾਂ, ਇੱਕ ਇਹ ਕਿਹਾ ਜਾਂਦਾ ਜੀ ਕਿ ਰਾਮ ਤੇ ਸ਼ਾਮ ਕਾਲੀ ਇਹ ਤਿੰਨ ਕਵੀਆਂ ਦੇ ਨਾਮ ਬਾਣੀਆਂ ਚ ਆਉਂਦੇ, ਇਹ ਜਿਹੜਾ ਵੱਡਾ ਭੁਲੇਖਾ ਪਾਇਆ ਜਾਂਦਾ ਹੈ ਕਿ ਇਹ ਰਾਮ ਸ਼ਿਆਮ ਕਵੀ ਦੀ ਰਚਨਾ ਬਹੁਤ ਦੀਆਂ ਰਚਨਾਵਾਂ ਹਨ, ਕਾਲੀ ਨਾਮ ਕਿਤੇ ਕਿਤੇ ਆਉਂਦਾ ਹੈ, ਇਹ ਬਿਲਕੁਲ ਝੂਠੀ ਗੱਲ। ਰਾਮ ਤੇ ਸ਼ਿਆਮ ਨੂੰ ਧਿਆਨ ਨਾਲ ਦਸਮ ਦਰਸ਼ ਨੂੰ ਪੜ੍ਹਨਾ ਬਿਲਕੁਲ ਝੂਠੀ ਗੱਲ। ਰਾਮ ਉਸੇ ਬੱਚੇ ਦਾ ਨਾਮ ਹੈ ਜਿਹਦਾ ਨਾਮ ਸ਼ਿਆਮ ਹੈ, ਕਾਲੀ ਉਸੇ ਬੱਚੇ ਦਾ ਨਾਮ ਹੈ ਜਿਹੜਾ ਰਾਮ ਦੀ ਸ਼ਿਆਮ ਹੈ। ਕਿਉਂ? ਕਿਉਂਕਿ ਇਸੇ ਸਾਧੂ ਦਾ ਕ੍ਰਿਸ਼ਨ ਅਵਤਾਰ। ਜੇਕਰ ਸ੍ਰੀ ਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ ਦੋ ਬੰਦਿਆਂ ਤੋਂ ਲਿਖਵਾਉਣਾ, ਜੇ ਦੋ ਬੰਦਿਆਂ ਤੋਂ ਲਿਖਵਾਉਣਾ ਹੋਵੇ ਤਾਂ ਕ੍ਰਿਸ਼ਨ ਅਵਤਾਰ ਦਾ ਅੱਧਾ ਭਾਗ ਇੱਕ ਬੰਦੇ ਨੂੰ ਦਿੱਤਾ ਜਾਏਗਾ, ਅੱਧਾ ਦੂਜੇ ਨੂੰ ਦਿੱਤਾ ਜਾਏਗਾ ਵੀ ਤੂੰ ਅੱਧਾ ਹੈ ਕਰ, ਤੂੰ ਅੱਧਾ ਹੈ ਕਰ। ਪਰੰਤੂ ਇੱਥੇ ਕੀ ਹੈ, ਇੱਕੋ ਛੰਦ ਵਿੱਚ ਇੱਕ ਤੁਕ ਰਾਮ ਦੀ ਹੈ, ਰਾਮ ਦਾ ਨਾਮ ਆ ਗਿਆ, ਅਗਲੀ ਸ਼ਾਮ ਦੀ ਆ ਗਈ। ਇਹ ਕਿਵੇਂ ਸੰਭਵ ਹੋ ਸਕਦਾ ਹੈ ਕਿ ਇੱਕੋ ਹੀ ਛੰਦ ਦੋ ਬੰਦੇ ਨਾਲ ਕੇ ਲਿਖਣੇ ਸੰਭਵ ਨਹੀਂ ਹੋ ਸਕਦਾ? ਭੱਟਾਂ ਨੇ ਸੁਣੇ ਲਿਖੇ ਹੋਏ ਨੇ, ਪਹਿਚਾਣ ਦਿੱਤੀ ਹੋਈ ਹੈ, ਕੱਲ ਸਹਾਰ ਕਿੱਥੇ ਹੁੰਦਾ, ਦੂਜਾ ਕਿੱਥੋਂ ਆਏਗਾ, ਸਾਰਿਆਂ ਭੱਟ ਇਕੱਠੇ ਆਏ ਸਨ, ਪਰੰਤੂ ਸੋਈਏ ਉਹਨਾਂ ਨੇ ਆਪਣੇ ਆਪਣੇ ਵੱਖਰੇ ਵੱਖਰੇ ਰਚੇ। ਇਸੇ ਤਰ੍ਹਾਂ ਹੀ ਕ੍ਰਿਸ਼ਨ ਅਵਤਾਰ ਦਾ ਜੇ ਇੱਕ ਭਾਗ ਵਿੱਚ ਕੇਵਲ ਰਾਮ ਦਾ ਨਾਮ ਆਉਂਦਾ, ਦੂਜੇ ਭਾਗ ਵਿੱਚ ਕੇਵਲ ਸ਼ਿਆਮ ਦਾ ਨਾਮ ਆਉਂਦਾ ਤਾਂ ਇਹ ਗੱਲ ਮੰਨੀ ਜਾ ਸਕਦੀ ਸੀ, ਪਰੰਤੂ ਇੱਕੋ ਛੰਦ ਵਿੱਚ ਚਾਰ ਪੰਕਤੀਆਂ ਵਿੱਚੋਂ, ਹੁਣ ਚਾਰ ਪੰਕਤੀਆਂ ਵਿੱਚੋਂ ਇੱਕ ਪੰਕਤੀ ਜਿਹੜੀ ਹੈ ਰਾਮ ਦਾ ਨਾਮ ਆ ਗਿਆ, ਦੂਜੀ ਵਿੱਚ ਸ਼ਿਆਮ ਦਾ ਨਾਮ ਆ ਗਿਆ, ਔਰ ਇਹ ਚੀਜ਼ ਕਈ ਜਗ੍ਹਾ ਤੇ ਰਿਪੀਟ ਹੋਈ ਹੈ। ਇਸ ਕਰਕੇ ਇਹ ਨਿਸ਼ਚਿਤ ਹੈ ਵੀ ਜਿਹੜਾ ਰਾਮ ਹੈ ਉਹ ਸ਼ਿਆਮ ਹੈ। ਦਰਅਸਲ ਰਾਮ ਅਵਤਾਰ ਤੇ ਕ੍ਰਿਸ਼ਨ ਅਵਤਾਰ ਵਿੱਚ ਰਾਮ ਤੇ ਸ਼ਿਆਮ, ਗੁਰੂ ਜੀ ਸਮੇਂ ਦੇ ਰਾਮ ਤੇ ਸ਼ਿਆਮ ਆਪ ਬਣ ਰਹੇ ਨੇ। ਇਸ ਸਮੇਂ ਦਾ ਰਾਮ ਤੇ ਸ਼ਿਆਮ ਮੈਂ, ਜਿਵੇਂ ਰਾਮ ਨੇ ਪਹਿਲਾਂ ਰਘੂਕੁੰਡ ਵਿੱਚ ਆ ਕੇ ਉਸਨੇ ਆਪਣਾ ਛੱਤਰੀ ਧਰਮ ਨਿਭਾਇਆ ਸੀ, ਜਿਵੇਂ ਕ੍ਰਿਸ਼ਨ ਨੇ ਕੰਸ ਦਾ ਵੱਧ ਕੀਤਾ ਸੀ, ਉਸੇ ਤਰ੍ਹਾਂ ਇਸ ਸਮੇਂ ਦਾ ਕੰਸ ਜਿਹੜਾ ਔਰੰਗਜ਼ੇਬ ਹੈ ਉਸਦਾ ਵੱਧ ਕਰਨ ਵਾਸਤੇ, ਉਸਦਾ ਸਮੂਹ ਨਾਸ਼ ਕਰਨ ਵਾਸਤੇ ਮੈਂ ਆਇਆ। ਤੁਸੀਂ ਦੇਖੋ ਕਿ ਕੋਈ ਵੀ ਕਵੀ ਕ੍ਰਿਸ਼ਨ ਅਵਤਾਰ ਦੇ ਵਿੱਚ ਮੁਗਲਾਂ ਦੇ ਨਾਮ ਨਹੀਂ ਲਿਆ ਸਕਦਾ। ਮੁਗਲਾਂ ਦੇ ਨਾਮ ਕਿਸੇ ਗਾਥਾ 'ਚ ਮੁਸਲਮਾਨ ਆਏ ਹੀ ਨਹੀਂ ਸਨ, ਪਰੰਤੂ ਮੁਗਲ ਖੜੇ ਕੀਤੇ ਹਨ। ਕੁਝ ਮੁਗਲ ਜਿਹੜੇ ਨੇ ਉਹ ਸ੍ਰੀ ਕ੍ਰਿਸ਼ਨ ਨਾਲ ਖੜੋਤੇ ਨੇ, ਕੁਝ ਜਰਾ ਸਿੰਘ ਨਾਲ ਖੜੋਤੇ ਹੋਏ, ਕੁਝ ਖੜਕ ਸਿੰਘ, ਇੱਕ ਖੜਕ ਸਿੰਘ ਕੈਰੈਕਟਰ ਨਵਾਂ ਹੀ ਹੈ, ਨਾ ਹੀ ਕੋਈ ਕਿਤੇ ਨਵਾਂ ਨਾਮ ਹੀ ਪ੍ਰੋਟੋਟਾਈਪ ਕਰਦਾ ਹੈ। ਖੜਕ ਸਿੰਘ ਨੇ ਸੂਰਬੀਰ ਬਣਾਤਾ ਜਿਸ ਨੂੰ ਸਭ ਦੇਵੀ ਦੇਵਤੇ ਹਾਰ ਦਿੰਦੇ ਨੇ, ਜਿਸਦੇ ਸਾਹਮਣੇ ਕੋਈ ਦੇਵਤਾ ਨਹੀਂ ਦੇਖ ਸਕਦਾ, ਉਹ ਖੜਕ ਸਿੰਘ ਹੈ। ਇੱਕ ਮਾਡਲ ਜਿਹੜਾ ਉਹਨੇ ਸਿੱਖ ਬਣਾਉਣਾ ਉਹ ਸਾਰੇ ਦੇ ਮਾਡਲ, ਪਰੰਤੂ ਉਹਨੂੰ ਦੇਖਣ ਵਾਸਤੇ ਇਸਤਰੀਆਂ ਦੇ ਹਾਵ ਭਾਵ ਕਰਵਾਏ ਜਾਂਦੇ ਨੇ, ਕਾਮ ਨੂੰ ਦੇਖਣ ਵਾਸਤੇ ਵਰਤਿਆ ਜਾਂਦਾ ਹੈ।
ਹੁਣ ਮੁਗਲਾਂ ਨੂੰ ਲਿਆਉਣਾ ਕ੍ਰਿਸ਼ਨ ਅਵਤਾਰ ਵਿੱਚ ਇਹਦਾ ਭਾਵ ਇਹ ਸੀ ਕਿ ਅੱਜ ਦਾ ਜਿਹੜਾ ਸ਼ਤਰੂ ਹੈ ਅੱਜ ਜਿਸਦਾ ਵੱਧ ਕਰਨਾ ਹੈ ਉਹ ਇਹ ਮੁਗਲ ਸਰਕਾਰ ਦੇ ਸਮਰਥਕ ਹਨ ਔਰ ਦੋਵੇਂ ਪਾਸੇ ਤੁਸੀਂ ਦੇਖੋਗੇ ਕਿ ਸਿੰਘ ਨਾਮ ਦੇ ਦੋਵੇਂ ਪਾਸੇ ਬੰਦੇ ਹਨ ਜਰਾ ਸਿੰਘ ਵਾਲੇ ਪਾਸੇ ਵੀ ਧਰਮ ਦੀ ਸ਼ਕਤੀ ਵਾਲੇ ਪਾਸੇ ਵੀ ਧਰਮ ਦੀ ਸ਼ਕਤੀ ਵਾਲੇ ਪਾਸੇ ਵੀ ਸੋ ਇਹ ਗੱਲਾਂ ਜਿਹੜੀਆਂ ਬਹੁਤ ਗੂੜ ਗੰਭੀਰ ਹਨ ਇਹਨਾਂ ਗੱਲਾਂ ਨੂੰ ਜਦੋਂ ਤੱਕ ਅਸੀਂ ਗੰਭੀਰਤਾ ਨਾਲ ਵੀ ਵਿਚਾਰਾਂਗੇ ਤਦੋਂ ਤੱਕ ਇਹ ਬਾਤਾਂ ਸਮਝ ਨਹੀਂ ਆ ਸਕਦੀਆਂ ਮੈਂ ਭੁਲਾ ਚੁੱਕਿਆ ਵਾਸਤੇ ਕਿਉਂ ਮੰਗਦਾ ਕਿਉਂਕਿ ਸਮਾਂ ਹੋ ਚੁੱਕਾ ਹੈ ਆਪ ਜੇ ਅੱਗੇ ਨਿਵੇਦਨ ਹੈ ਕਿ ਅਸੀਂ ਸਾਰਿਆਂ ਨੂੰ ਇਹ ਦਸੰਗਰ ਦੀ ਬਾਣੀ ਪੜ੍ਹ ਕੇ ਵਿਚਾਰ ਕੇ ਫਿਰ ਜਿਹੜਾ ਹੈ ਉਹ ਇਸਦੇ ਕਿਸੇ ਨਤੀਜੇ 'ਚ ਪਹੁੰਚਣਾ ਚਾਹੀਦਾ ਹੈ ਪਰ ਉਹਨਾਂ ਸਾਹਿਬਾਨ ਦਾ ਧੰਨਵਾਦ ਹੈ ਆਪ ਸਭਾ ਦਾ ਧੰਨਵਾਦ ਹੈ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਦਿੱਤਾ ਹੈ ਉਹਨਾਂ ਚੁੱਕਾਂ ਵਾਸਤੇ ਕਿਵੇਂ ਸਵਾਲ